जी अपना जिहड़े काउंसलर्स हुंदे ने लोकां ने शहर वासियां ने चुनिया इस वास्ते हुंदा कि वह शहर का भला करन। सो मैं बहुत खुश हाँ कि अज जिहड़ा वार्ड नंबर 4 च हेमंत शर्मा जी जिहड़े काउंसलर ने उन्होंने इत्थे बहुत वधिया जिहड़ा पार्क मेनटेन किया है। मैनू इस गल की मोटीवेशन इन्हां दे आउण दे नाल होई है कि मैं इदां दे छोटे छोटे उपराले अपनी पूरी वार्ड पूरे शहर दे विच मैं करन दा एक नियम बनावा। तो मैनू कल्ली मेरी वार्ड ना मतलब नहीं, वार्ड नंबर 4 तो मेरी अपनी है लेकिन जिहड़ा नगोदर शहर है ये भी मेरा अपना है। अपने शहर नू अपने कौंसलर साथियों नू अपने प्रधान जी नू ईओ साहब नू एक सीध देनी चाहुंदा वां कि जे असी छोटे छोटे उपराले करके अपना एक कॉर्नर अपनी एक वार्ड का कॉर्नर वधिया बना सकते हैं तो इदां दे छोटे छोटे उपराले करके असी अपने शहर नू क्यों नहीं वधिया बना सकते। मेरा छोटा वीर हेमंत जिन्हों गुड़ती दे विच इह चीज़ मिली हुई है साढ़े बहुत ही सत्कारयोग प्रेम सागर जी शर्मा उन्होंने कोलों इहनूं इह विरासत च चीज़ मिली है। ये जिहड़ी पहल इहने कीती है मैं काफ़ी देर तो नोट कर रहा बहुत वधिया काम यह अपने वार्ड लई और शहर लई कर रहा है। मेरी सेवा है मैं भावनावां जो कदर करदा अपनी वार्ड वास्ते कर रहा इहदे पिछे मेरी माँ माई चिंतपुरनी बिल्कुल मैनूं जन्म देने वाली माँ जी ते मेरे फादर साहब नूं ये मेरी सेवा जिहड़ी मैं समर्पित करदा जी ते मैं अपने वार्ड वासियों तो सारे तो यही आशीर्वाद मंगदा कि मैनूं इदे ही हिम्मत देन मैनूं इदे ही आशीर्वाद देन। स्वागत है तुहाडा वार्ड नंबर 4 दीआं तस्वीरां दिखा रहे हैं वार्ड नंबर 4 न्यू आदर्श नगर न्यू आदर्श नगर दीआं तस्वीरां जो जिहड़ियां तुहानूं एकता लहर चैनल ते दिखा रहे हैं इत्थे एक पार्क का जिहड़ा ओपनिंग होण जा रही है पार्किंग का शुभ उद्घाटन होण जा रहा वा एक बहुत वधिया उपराला कहांगे जी इन्हां लो जिहड़े कि इत्थे दे कौंसलर ने हेमंत शर्मा जी उन्होंने एक बहुत वधिया उपराला कीता क्योंकि आम जिहड़ियां जगह हुंदी आ उस जगह दे लोकी जिहड़ा गंद जां कूड़ा सुट्टना शुरू कर दिंदे आ पर इन्हां ने एक एड्डा वधिया उपराला कीता कि इस जगह ते बूटे ला के बहुत वधिया ढंग दे नाल इस पार्क नूं सजा के बहुत वधिया बैठण योग बना दिता आ। वार्ड लिखिया मेरे पिछे तस्वीर तुसी देख सकते हो वार्ड नंबर 4 दी तस्वीर आ हेमंत जी जिन्होंने इस वार्ड में एक बगीची दी आ आम जिहड़ी इदां जगह पई हुंदी आ उत्थे अक्सर लोग मैं पहले भी दस्सिया कि कूड़ा सड़ जांदे आ पर इस जगह नूं बहुत खूबसूरत बना दिता। अज साढ़े मानयोग SDM साहब इत्थे पहुँचे ने रणदीप हीर जी सर एक स्वागत है तुहाडा सब तो पहले एकता लहर ते सर थैंक यू सर एक जगह नूं जिहड़ा अज बहुत खूबसूरत दिता गया वार्ड नंबर 4 दे विच श्री हेमंत शर्मा जी वल्लों सर की कहना चाहोगे इहदे बारे। बिल्कुल जी अपना जिहड़े काउंसलर्स हुंदे ने लोकां ने शहर वासियां ने चुनिया इस वास्ते हुंदा है कि वह शहर का भला करन। सो मैं बहुत खुश हाँ कि अज जिहड़ा वार्ड नंबर 4 च हेमंत शर्मा जी जिहड़े काउंसलर ने उन्होंने इत्थे बहुत वधिया जिहड़ा पार्क मेनटेन किया है। मेनटेन करना ही हुंदा कि नहीं तो लोग इत्थे जे जगह ते कूड़ा सुट्टदे ने जब मेनटेन हो जाता उही जगह सोहनी लगन लग जाती हैगी है तो लोग उत्थे कूड़ा भी नहीं सुट्टदे है। सर की सुनेहा देना चाहोगे इदा दी जगह जिहड़ियां पईआं ने उन्हां नूं पार्क दे विच तब्दील कर देना चाहिए जी। हाँ बिल्कुल जी मैं कह कि जिहड़ा अपनी जगह हुंदी है जे यूज़ नहीं हुंदी तां सगों उही गंद दा ढेर लग जांदा उत्थे जे सोहनी जगह हो जाए एक तां गंद दा ढेर भी नहीं लगता दूजा शहर भी सोहना बनता है। शहर भी सोहना बनता सर किड्डा सोहना लिखिया लगता आई लव माई वार्ड हाँ जी सारियां वार्डा इदा नहीं होनी चाहिए सोहनिया बिल्कुल होनी चाहिए की मैसेज है सर शहर वासियों नूं। बस जी सारे योगदान देन शहर नूं साडे साफ करन ते साफ रखन ते जिहड़ा हैगा बाकी ट्रैफिक वास्ते भी हैगा कि जिद्दां प्रॉब्लम आंदी है लोग ही अपने हुंदे जिहड़े पार्किंग गलत करदे ने सो वी जरूर नाल सहयोग देन सारयां दे सहयोग नाल ही साडा शहर वधिया चल सकदा। सर तुसीं पार्किंग दी गल कीती एक क्वेश्चन मैं तुहाडे कोल जरूर पुछांगा अंबेडकर चौंक तों लै के दखनी गेट तक बहुत सारियां गड्डियां जिहड़ियां नजायज़ पार्क हुंदियां जी साढ़े इतने कि उत्थे ना सीवरेज का काम चल रहा है उस कारण थोड़ा जा विच असी नहीं किया है वो चलान का पुलिस ना भी गल हुई हुई है कि चलानिंग ड्राइव चल रही हैगी अगे भी होर चलेगी बट उस चो ही चाहना कि शहर का जे वासियों का सहयोग हो ना लगान क्योंकि
अपने शहर वासी उन्होंने चलान करते किसी उन्हें नुकसान होंगे है तो बैटर है कि सारे सहयोग देन बट साडा जे नहीं होंगे तो अगर चलान ड्राइव की जाएगी। बहुत बहुत शुक्रिया जी हेमंत शर्मा जी सर सर तुम्हारी एक वार्ड आई लव माई वार्ड बहुत वधिया का लिखा लगता है। सब तो पहला तो मैं सुशील ढिंगरा जी थोड़ा सारे का प्रेस का बहुत बहुत आभारी हाँ कि तुम साड़ी इस छोटे जे उपराले कवरेज करने वास्ते आए हैं। मैं बहुत शुक्रगुजार हाँ अपने मानयोग SDM साहब का जिन्होंने अपने बड़े बिजी समय के अज समय कढ़िया तो मेरे इस छोटे जे उपराले उस उपराले के सिर के उत्ते हाथ रख के मेरे इस उपराले बहुत बड़ा कर दिता है। तो नाल मैनू इस गल की मोटीवेशन इन्हों के आने हुई है कि मैं इदा के छोटे छोटे उपराले अपनी पूरी वार्ड पूरे शहर के मैं कर एक नियम बनावा तो मैं मैनू कभी मेरी वार्ड ना मतलब नहीं वार्ड नंबर 4 तो मेरी अपनी है लेकिन जोड़ा नगोदर शहर है ये भी मेरा अपना है। मेरी कोशिश ये है कि मैं मेरी वार्ड के खासकर मैं शुरुआत अपनी वार्ड तो इस करके की है कि मैं एक अपने शहर न अपने कौंसलर साथियों अपने प्रधान जी ने EO साहब न एक सीध देनी चाहता वा कि जे असी छोटे छोटे उपराले करके अपना एक कॉर्नर अपनी एक वार्ड का कॉर्नर ਵਧੀਆ ਬਣਾ ਸਕਦੇ ਹਾਂ ਅਤੇ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਕਰਕੇ ਅਸੀਂ ਆਪਣੇ ਸ਼ਹਿਰ ਨੂੰ ਕਿਉਂ ਨਹੀਂ ਵਧੀਆ ਬਣਾ ਸਕਦੇ। ਬਿਲਕੁਲ ਵਧੀਆ ਬਣਾ ਸਕਦੇ ਸਰ ਇੱਕ ਗੱਲ ਮੈਂ ਜ਼ਰੂਰ ਕਰਨੀ ਜਮਾਂ ਅਸੀਂ ਅਕਸਰ ਇੱਥੋਂ ਲੰਘਦੇ ਸੀ ਦੇਖਦੇ ਸੀ ਇੱਥੇ ਕੂੜੇ ਦਾ ਢੇਰ ਹੀ ਲੱਗਾ ਹੁੰਦਾ ਸੀ ਜੀ ਅੱਜ ਇਹਨੂੰ ਬਹੁਤ ਵਧੀਆ ਇਹ ਦਿਮਾਗ ਤੁਹਾਡੇ 'ਚ ਕਿੱਦਾਂ ਆਇਆ ਜੀ? ਸਰ ਜਿਸ ਵੇਲੇ ਮੈਂ ਕੌਂਸਲਰ ਬਣਿਆ ਸੀਗਾ ਉਸ ਵੇਲੇ ਇੱਥੇ ਗੰਦੇ ਢੇਰ ਲੱਗਦੇ ਹੁੰਦੇ ਸੀਗੇ ਅਤੇ ਮੇਰਾ ਇਹੀ ਸੀਗਾ ਕਿ ਜਿੰਨੇ ਵੀ ਮੇਰੀ ਵਾਰਡ ਦੇ ਵਿੱਚ ਉਹ ਕਾਰਨਰ ਨੇ ਜਿੱਥੇ ਕਿ ਗੰਦਗੀ ਦੇ ਢੇਰ ਲੱਗਦੇ ਨੇ ਮੈਂ ਉਹਨਾਂ ਗੰਦਗੀ ਦੇ ਢੇਰਾਂ ਨੂੰ ਚੁਕਾ ਕੇ ਉਹਦੇ ਉੱਤੇ ਮੈਂ ਫੁੱਲ ਮਹਿਕਾਵਾਂ ਤਾਂ ਕਿ ਜਦੋਂ ਮੇਰੇ ਵਾਰਡ ਵਾਸੀ ਜਦੋਂ ਮੇਰੇ ਸ਼ਹਿਰ ਵਾਸੀ ਆਪਣੀ ਇਸ ਮੇਨ ਰੋਡ ਤੋਂ ਜਿਹੜਾ ਕਿ ਸ਼ੰਕਰ ਰੋਡ ਮੇਰੀ ਇੱਕ ਡ੍ਰੀਮ ਪਲੈਨ ਆ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਵੀ ਵਧੀਆ ਤਰੀਕੇ ਨਾਲ ਸ਼ਿੰਗਾਰਾਂਗਾ ਕਿ ਮੇਰੇ ਵਾਰਡ ਵਾਸੀ ਜਦੋਂ ਵੀ ਆਪਣੇ ਘਰਾਂ ਵਿੱਚ ਆਉਣ ਕਿਉਂਕਿ ਇਨਸਾਨ ਸਵੇਰ ਤੋਂ ਥੱਕਿਆ ਟੁੱਟਿਆ ਜਦੋਂ ਆਪਣੇ ਕੰਮਾਂ ਤੋਂ ਘਰ ਆਉਂਦਾ ਹੈ ਮੈਂ ਚਾਹੁੰਦਾ ਕਿ ਉਸ ਇਨਸਾਨ ਨੂੰ ਆਪਣੇ ਘਰ ਦੇ ਵਿੱਚ ਆਪਣੇ ਮੁਹੱਲੇ ਦੇ ਵਿੱਚ ਆਪਣੀ ਏਰੀਏ ਦੇ ਵਿੱਚ ਇੱਕ ਐਸਾ ਖੁਸ਼ਨੁਮਾ ਮਾਹੌਲ ਮਿਲੇ ਕਿ ਉਹਨੂੰ ਮਹਿਸੂਸ ਹੋਵੇ ਕਿ ਮੈਂ ਯਾਰ ਸਵਰਗ ਦੇ ਵਿੱਚ ਆ ਗਿਆ ਹਾਂ। ਮੇਰਾ ਉਪਰਾਲਾ ਬਸ ਬਿਲਕੁਲ ਜੀ ਉਪਰਾਲਾ ਬਹੁਤ ਵਧੀਆ 17 ਵਾਰਡਾਂ ਇੱਦਾਂ ਹੀ ਹੋਣੀਆਂ ਚਾਹੀਦੀਆਂ। ਸਰ ਗੌਰਵ ਜੈਨ ਜੀ ਸਮਾਜ ਸੇਵਕ ਸਾਡੇ ਨਾਲ ਮੌਜੂਦ ਆ ਸਰ ਕਿਸ ਤਰ੍ਹਾਂ ਉਪਰਾਲਾ ਲੱਗਾ ਜੀ? ਦੇਖੋ ਜੀ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮਾਨਯੋਗ SDM ਨਕੋਦਰ ਸ਼੍ਰੀ ਰਣਦੀਪ ਸਿੰਘ ਹੀਰ ਜੀ ਨੂੰ ਵਧਾਈਆਂ ਦਿੰਦਾ ਵੀ ਸਾਨੂੰ ਇਹਨਾਂ ਵੱਲੋਂ ਵੀ ਬਹੁਤ ਮੋਟੀਵੇਸ਼ਨ ਮਿਲਦੀ ਹੈ। ਅੱਜ ਉਹਨਾਂ ਨੇ ਆਪਣੇ ਬਹੁਤ ਬਿਜੀ ਸ਼ਡਿਊਲ 'ਚੋਂ ਟਾਈਮ ਕੱਢ ਕੇ ਇੱਥੇ ਇਸ ਛੋਟੇ ਉਪਰਾਲੇ ਦੀ ਸਾਨੂੰ ਹਿੰਮਤ ਬਖਸ਼ੀ ਆ ਔਰ ਖਾਸ ਕਰਕੇ ਮੇਰੇ ਵੱਡੇ ਭਾਈ ਹੇਮੰਤ ਸ਼ਰਮਾ ਜੀ ਉਹਨਾਂ ਦੀ ਇੱਕ ਸੋਚ ਆ ਕਿਉਂਕਿ ਕਲੱਬਾਂ ਨਾਲ ਉਹ ਬਹੁਤ ਕਲੱਬਾਂ ਦੇ ਚੇਅਰਮੈਨ ਪ੍ਰਧਾਨ ਵੀ ਰਹੇ ਆ ਉਹਨਾਂ ਦੀ ਸੋਚ ਆ ਵੀ ਵਾਰਡ ਨਹੀਂ ਪੂਰਾ ਸ਼ਹਿਰ ਜਿੱਦਾਂ ਦੱਸਿਆ ਇਹ ਖੂਬਸੂਰਤ ਬਣ ਸਕੇ ਜਿਹੜਾ ਕਿ ਇਹ ਬੜਾ ਛੋਟਾ ਉਪਰਾਲਾ ਉਹਨਾਂ ਸਟਾਰਟ ਅੱਜ ਕੀਤਾ ਵਾ ਮੈਨੂੰ ਲੱਗਦਾ ਇੱਧਰ ਉਪਰਾਲੇ ਇਹਨਾਂ ਨੂੰ ਦੇਖ ਕੇ ਹੋਰ ਮੋਟੀਵੇਟ ਹੋਣਗੇ ਸ਼ਹਿਰ ਦੇ ਲੋਕ ਵੀ ਆਪਣੇ ਪੱਧਰ 'ਤੇ ਵੀ ਉਹ ਬਹੁਤ ਵੱਡੇ ਉਪਰਾਲੇ ਕਰਨਗੇ ਜਿਹੜੀ ਸਾਡਾ ਸ਼ਹਿਰ ਆਈ ਲਵ ਮਾਈ ਵਾਰਡ ਨਹੀਂ ਆਈ ਲਵ ਮਾਈ ਨਕੋਦਰ ਬਣ ਜਾਵੇ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਕੀ ਨਾਮ ਜੀ ਤੁਹਾਡਾ? ਦਰਸ਼ਨ ਸਿੰਘ ਸਰੀ। ਸਰ ਕਿਸ ਤਰ੍ਹਾਂ ਲੱਗ ਰਿਹਾ ਜਿਹਦਾ ਉਪਰਾਲਾ ਜੀ? ਇਹ ਉਪਰਾਲਾ ਬਹੁਤ ਹੀ ਵਧੀਆ ਜੀ ਔਰ ਸਾਰੇ ਸ਼ਹਿਰ ਦੇ MCAਂ ਨੂੰ ਵੀ ਇਹਦੀ ਰੂਪ ਰੇਖਾ ਜਿਹੜਾ ਜਿੱਦਾਂ ਨੇ ਬਦਲੀ ਆ ਬਹੁਤ ਵਧੀਆ ਬੜਾ ਕੰਮ ਕਰ ਰਿਹਾ ਹਿਮੇਸ਼ ਸ਼ਰਮਾ ਜੀ ਔਰ ਮੈਂ ਸਟਾਰਟਿੰਗ ਵਿੱਚ ਇਹ ਕਰਾਂਗਾ ਸਾਡੇ ਇਸ SDM ਸਾਹਿਬ ਨੇ ਇੱਥੇ ਆਣ ਕੇ ਜੋ ਸਾਡਾ ਇਹ ਹੌਸਲਾ ਵਧਾਇਆ ਔਰ ਸਾਡੀ ਇਸ ਉਪਰਾਲੇ ਨੂੰ ਮੋਟੀਵੇਟ ਕੀਤਾ ਔਰ ਸਾਰੇ ਅਸੀਂ ਅੱਜ ਜਿੱਦਾਂ ਹੇਮੰਤ ਸ਼ਰਮਾ ਕਰ ਰਿਹਾ ਸਾਡੇ ਵਾਰਡ 'ਚ ਕੰਮ ਔਰ ਇੱਦਾਂ ਹੀ ਸਾਰੇ ਸ਼ਹਿਰ ਦੇ ਜਿੰਨੇ ਵੀ ਵਾਰਡ ਦੇ 17 ਦੇ 17 ਮੈਂਬ ਸੀ ਉਹ ਆਪਣੇ ਆਪਣੇ ਵਾਰਡ ਦੇ ਵਿੱਚ ਕਰੋ ਘੱਟੋ ਘੱਟ ਇੱਦਾਂ ਦੇ ਉਪਰਾਲੇ ਜ਼ਰੂਰ ਕਰਨ। ਸਾਰਿਆਂ ਤੋਂ ਪਹਿਲਾਂ ਮੈਂ SDM ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨਮੂਨੇ ਦਾ ਜਿਹੜਾ ਚੌਂਕ ਬਣਿਆ ਇਹਨੂੰ ਸੁੰਦਰੀਕਰਨ ਬਣਾਉਣ ਦੇ ਵਿੱਚ ਯੋਗਦਾਨ ਪਾਇਆ ਔਰ ਆਪਣਾ ਕੀਮਤੀ ਸਮਾਂ ਕੱਢਿਆ। ਮੈਂ ਅੱਜ ਵਾਰਡ ਨੰਬਰ 4 ਦੇ ਹਿੰਮਤ ਸ਼ਰਮਾ ਜੀ ਜਿਨ੍ਹਾਂ ਨੇ ਆਪਣੀ ਪਰਸਨਲ ਪੌਕਟ ਵਿੱਚੋਂ ਆਪਣੀ ਵਾਰਡ ਨੂੰ ਸੁੰਦਰੀਕਰਨ ਕਰਨ ਲਈ ਇਹਨਾਂ ਨੇ ਇਹ ਚੌਂਕ ਬਣਾਇਆ ਆ। ਮੈਂ ਸਾਰੇ ਹੀ ਕੌਂਸਲਰਾਂ ਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਇੱਦਾਂ ਦੇ ਜਿਹੜੇ ਉਪਰਾਲੇ ਕਰਨੇ ਚਾਹੀਦੇ ਆ। ਚੌਂਕ ਬਣਾਇਆ ਗਿਆ, ਖੂਬਸੂਰਤ ਬਗੀਚੀ ਬਣਾਈ ਗਈ ਆ, ਕੀ ਕਹਿਣਾ ਚਾਹੋਗੇ? ਦੇਖੋ ਜੀ ਸ਼ਾਰਟ ਦੇ ਵਿੱਚ ਮੈਂ ਇਹ ਕਹਾਂਗਾ ਕਿ ਮੇਰਾ ਛੋਟਾ ਵੀਰ ਹੇਮੰਤ ਜਿਹਨੂੰ ਗੁੜਤੀ ਦੇ ਵਿੱਚ ਇਹ ਚੀਜ਼ ਮਿਲੀ ਹੋਈ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੇਮ ਸਾਗਰ ਜੀ ਸ਼ਰਮਾ ਉਹਨਾਂ ਦੇ ਕੋਲੋਂ ਇਹਨੂੰ ਇਹ ਵਿਰਾਸਤ 'ਚ ਚੀਜ਼ ਮਿਲੀ ਹੈ। ਇਹ ਜਿਹੜੀ ਪਹਿਲ ਇਹਨੇ ਕੀਤੀ ਹੈ ਮੈਂ ਕਾਫੀ ਦੇਰ ਤੋਂ ਨੋਟ ਕਰ ਰਿਹਾ, ਬਹੁਤ ਵਧੀਆ ਕੰਮ ਇਹ ਆਪਣੇ ਵਾਰਡ ਲਈ ਔਰ ਸ਼ਹਿਰ ਲਈ ਕਰ ਰਿਹਾ। ਔਰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਮੇਰੀ ਸੇਵਾ ਹੈ ਮੈਂ
ਮੈਂ ਤੁਹਾਡੀਆਂ ਭਾਵਨਾਵਾਂ ਜੋ ਕਦਰ ਕਰਦਾ ਉਹਦੀ ਹਾਂਜੀ ਆਪਣੀ ਵਾਰਡ ਵਾਸਤੇ ਕਰ ਰਿਹਾ ਇਹਦੇ ਪਿੱਛੇ ਮੇਰੀ ਮਾਂ ਹਾਂ ਮਾਈ ਚਿੰਤਪੁਰ ਦੀ ਬਿਲਕੁਲ ਮੈਨੂੰ ਜਨਮ ਦੇਣ ਵਾਲੀ ਮਾਂ ਜੀ ਅਤੇ ਮੇਰੇ ਫਾਦਰ ਸਾਹਿਬ ਨੂੰ ਇਹ ਮੇਰੀ ਸੇਵਾ ਜਿਹੜੀ ਮੈਂ ਸਮਰਪਿਤ ਕਰਦਾ ਜੀ ਅਤੇ ਮੈਂ ਆਪਣੇ ਵਾਰਡ ਵਾਸੀਆਂ ਤੋਂ ਸਾਰਿਆਂ ਤੋਂ ਇਹੀ ਆਸ਼ੀਰਵਾਦ ਮੰਗਦਾ ਕਿ ਮੈਨੂੰ ਇੱਦਾਂ ਹੀ ਹਿੰਮਤ ਦੇਣ ਮੈਨੂੰ ਇੱਦਾਂ ਹੀ ਆਸ਼ੀਰਵਾਦ ਦੇਣ ਕਿ ਮੈਂ ਆਪਣੀ ਵਾਰਡ ਵਾਸਤੇ ਜੂਝਦਾ ਰਹਾਂ ਕਿਸੇ ਵੀ ਔਖੇ ਵੇਲੇ ਵਾਸਤੇ ਮੈਂ ਡਰਾਂ ਨਾ ਕੋਈ ਸ਼ਹਿਰ ਦਾ ਕੰਮ ਹੋਵੇ ਕੋਈ ਮੇਰੀ ਵਾਰਡ ਦਾ ਕੰਮ ਹੋਵੇ ਮੈਂ ਉਹਨੂੰ ਬੇਝਿਜਕ ਨਿਡਰ ਹੋ ਕੇ ਉਸ ਕੰਮ ਨੂੰ ਕਰਨ ਦੀ ਮੈਨੂੰ ਹਿੰਮਤ ਦੇਣ ਮੈਨੂੰ ਆਸ਼ੀਰਵਾਦ ਦੇਣ ਇਹੀ ਮੈਂ ਆਪਣੇ ਵਾਰਡ ਵਾਸੀਆਂ ਕੋਲ ਆਪਣੇ ਭਰਾਵਾਂ ਤੋਂ ਵੱਡਿਆਂ ਤੋਂ ਇਹੀ ਚਾਹੁੰਦਾ ਮਹਾਮਾਈ ਕਰੇ ਕਿ ਇੱਦਾਂ ਦੇ ਸੁਪਨੇ ਤੁਹਾਡੇ ਜ਼ਰੂਰ ਪੂਰੇ ਹੋਣ ਕਿਉਂਕਿ ਭਾਵਕ ਹੋ ਗਏ ਹੋ ਤੁਸੀਂ ਥੋੜ੍ਹੇ ਜਿਹੇ ਸਰ ਛੋੜ ਦੇ ਵਿੱਚ ਨਾਮ ਦੱਸਿਓ ਜੀ ਹਾਂ ਪ੍ਰੀਤਮ ਅਰੋੜਾ ਵਾਰਡ ਨੰਬਰ 4 ਦਾ ਵਾਸੀ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਮਾਨਯੋਗ ਐਸਡੀਐਮ ਸਾਹਿਬ ਦਾ ਜੋ ਦੇਖ ਕੇ ਗਏ ਨੇ ਉਮੀਦ ਕਰਦਾ ਮੈਂ ਕਿ ਉਹ ਇੱਕ ਆਪਣੇ ਲੈਵਲ 'ਤੇ ਮੀਟਿੰਗ ਬੁਲਾ ਕੇ ਬਾਕੀ ਵਾਰਡ ਨੂੰ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਚਾਹੇ ਉਹ ਟ੍ਰੈਫਿਕ ਦੀ ਸਮੱਸਿਆ ਬਾਕੀ ਰਹੀ ਹੇਮੰਤ ਸ਼ਰਮਾ ਦੀ ਗੱਲ ਮੈਂ 35 ਸਾਲ 36 ਸਾਲ ਹੋ ਗਏ ਇੱਥੇ ਆਏ ਨੂੰ ਸ਼ਾਇਦ ਹੀ ਪਹਿਲੀ ਵਾਰੀ ਇਹ ਮੇਰਾ ਛੋਟਾ ਵੀਰ ਜਿਵੇਂ ਇਹ ਪਰਸਨਲ ਹਰ ਗੱਲ ਨੂੰ ਲੈ ਕੇ ਵਾਰਡ ਨੂੰ ਆਪਣੇ ਨਾਲ ਜੋ ਵੀ ਇਹਨੇ ਬਿਊਟੀਫਿਕੇਸ਼ਨ ਕਰ ਰਿਹਾ ਪਰਮਾਤਮਾ ਸਾਰਿਆਂ ਨੂੰ ਇੱਦਾਂ ਹੀ ਸਿਹਤ ਬਖਸ਼ੇ ਇੱਦਾਂ ਦੀ ਹੀ ਰੀਸ ਬਖਸ਼ੇ ਜਿਹੜਾ ਅੱਜ ਚੌਕ ਅਸੀਂ ਸਮਰਪਿਤ ਕੀਤਾ ਵਾ ਸ਼ਹਿਰ ਵਾਸੀਆਂ ਨੂੰ ਸਾਡੇ ਸਾਰਿਆਂ ਦੇ ਸਹਿਯੋਗ ਵਾਸਤੇ ਮੈਂ ਬਹੁਤ ਬਹੁਤ ਤੁਹਾਡਾ ਰਿਣੀ ਹਾਂ ਔਰ ਉਮੀਦ ਕਰਦਾ ਵਾਂ ਕਿ ਤੁਸੀਂ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋਗੇ ਹਿੰਮਤ ਸ਼ਰਮਾ ਨੂੰ ਔਰ ਉਹ ਵੀ ਮੈਂ ਉਹਦੇ ਵੱਲੋਂ ਵਿਸ਼ਵਾਸ ਦਿਲਾਉਂਦਾ ਕਿ ਤੁਹਾਡੇ ਹਰ ਮੁਸ਼ਕਲ ਦੇ ਵਿੱਚ ਉਹ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੂਗਾ ਔਰ ਸ਼ਹਿਰ ਦੀ ਬਿਹਤਰੀ ਦੇ ਵਾਸਤੇ ਹਮੇਸ਼ਾ ਹੀ ਤੁਹਾਡੇ ਨਾਲ ਹਮੇਸ਼ਾ ਹੀ ਰਹੇਗਾ ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਵਾਂ ਹਾਂਜੀ ਮੇਰਾ ਨਾਮ ਐਨ ਐਸ ਬਰਾੜ ਹੈ ਜੀ ਜੀ ਸਮਾਜ ਸੇਵਕ ਹੈ ਅਤੇ ਇੱਥੇ ਮੇਰਾ ਬਿਜ਼ਨਸ ਵੀ ਹੈ ਬਰਾੜ ਮੋਟਰਸ ਦੇ ਨਾਂ 'ਤੇ ਤੋ ਸਫਾਈ ਹੀ ਖੁਦਾਈ ਹੈ ਜਿੱਥੇ ਸਫਾਈ ਹੁੰਦੀ ਹੈ ਉੱਥੇ ਖੁਦਾ ਵਸਦਾ ਹੈ ਇਹ ਮੈਂ 6 ਮਹੀਨੇ ਪਹਿਲਾਂ ਉਪਰਾਲਾ ਜਦੋਂ ਕੀਤਾ ਸੀ ਇੱਥੇ ਡਾਇਪਰ ਵਿਸਪਰ ਲੋਕ ਡਸਟ ਗੰਦਬਿਲ ਸੁੱਟ ਜਾਂਦੇ ਸੀ ਅਤੇ ਮੇਰਾ 25,000 ਰੁਪਇਆ ਲੱਗਿਆ ਸੀ ਅਤੇ ਮੈਂ ਆ ਇੱਥੇ ਪਾਰਕ ਬਣਾਈ ਇੱਕ ਮਾਲੀ ਰੱਖਿਆ ਹੋਇਆ ਤੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਹਿੰਮਤ ਜੀ ਇੱਕ ਨਾਈਸ ਪਰਸਨ ਹੈਗੇ ਨੇਕ ਰੂਹ ਹੈ ਸਾਡੇ ਵਾਰਡ ਦਾ MC ਹੈ 4 ਨੰਬਰ ਦਾ ਇੱਦਾਂ ਦਾ ਮਿੱਤਰ ਪਿਆਰਾ ਮਿਲ ਗਿਆ ਇਹ ਹੁਣ ਅਸੀਂ ਡੇ ਬਾਈ ਡੇ ਸੁੰਦਰਤਾ ਵਧਾ ਰਹੇ ਹੈਗੇ ਹਿੰਮਤ ਸ਼ਰਮਾ ਜੀ ਜਿਨ੍ਹਾਂ ਦੇ ਸਦਕਾ ਜਿੱਥੇ ਜਿਹੜਾ ਇੱਕ ਪਾਰਕ ਛੋਟਾ ਜਿਹਾ ਪਾਰਕ ਬਣਾ ਦਿੱਤਾ ਗਿਆ ਵਾ ਜਿੱਥੇ ਕੂੜੇ ਦੇ ਢੇਰ ਲੱਗਦੇ ਸੀ ਉੱਥੇ ਪਾਰਕ ਬਣਾ ਦਿੱਤਾ ਗਿਆ ਵਾ ਇੱਕ ਬਹੁਤ ਹੀ ਵਧੀਆ ਉਪਰਾਲਾ ਕਹਾਂਗਾ ਮੈਂ ਤਾਂ ਕਿਉਂਕਿ ਇੱਦਾਂ ਦੀਆਂ ਜਗ੍ਹਾ ਜਿਹੜੀਆਂ 17 ਵਾਰਡਾਂ ਦੇ ਵਿੱਚ ਹੀ ਬਹੁਤ ਆ ਜਿਹੜੀਆਂ ਨਕੋਦਰ ਦੀਆਂ 17 ਵਾਰਡਾਂ ਆ ਸਾਰੀਆਂ ਵਾਰਡਾਂ ਦੇ ਵਿੱਚ ਇੱਦਾਂ ਦੀਆਂ ਜਗ੍ਹਾ ਬਹੁਤ ਆ ਜਿਸ ਤਰ੍ਹਾਂ ਅੱਜ ਹਿੰਮਤ ਸ਼ਰਮਾ ਜੀ ਨੇ ਇੱਥੇ ਇੱਕ ਪਾਰਕ ਬਣਾਇਆ ਸਾਡਾ ਤਾਂ ਇਹੀ ਸੁਪਨਾ ਕਿ ਹਰ ਜਗ੍ਹਾ ਹਰ ਵਾਰਡ ਦੇ ਵਿੱਚ ਇੱਦਾਂ ਦੇ ਪਾਰਕ ਬਣਦੇ ਰਹਿਣ ਕੈਮਰਾ ਪਰਸਨ ਸੁਮਿਤ ਧੀਂਗੜਾ ਦੇ ਨਾਲ ਸੁਸ਼ੀਲ ਜੀ ਮੈਂ ਵਿਸ਼ੇਸ਼ ਰੂਪ ਧੰਨਵਾਦ ਕਰਨਾ ਚਾਹੁੰਦਾ ਆਪਣੇ ਵਾਈਸ ਪ੍ਰਧਾਨ ਸ਼੍ਰੀ ਪਵਨ ਗਿੱਲ ਜੀ ਦਾ ਉਹਨਾਂ ਦੇ ਨਾਲ ਨਾਲ ਗੌਰਵ ਜੈਨ ਜੀ ਸਮਾਜ ਸੇਵਕ ਅਤੇ ਏਕਤਾ ਜੈਨ ਜੀ ਸਾਡੇ ਬਾਕੀ ਸਾਰੇ ਕੌਂਸਲਰ ਸਾਥੀਆਂ ਦਾ ਜਿਹੜੇ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਹਿਬ ਤਲੋਚਨ ਧੰਨਵਾਦ ਜੀ ਜਿਹੜੇ ਕਿ XMC ਸਾਹਿਬ ਨੇ ਸਰਦਾਰ ਦਰਸ਼ਨ ਸਿੰਘ ਸਿੰਘ XMC ਬਾਕੀ ਮੇਰੇ ਜਿੰਨਾ ਵੀ ਸਾਰਾ ਪਰਿਵਾਰ ਇੱਥੇ ਆਇਆ ਵਾ ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਕਿ ਮੇਰੇ ਛੋਟੇ ਜਿਹੇ ਸੱਦੇ 'ਤੇ ਉਹ ਆ ਕੇ ਮੇਰਾ ਹੌਸਲਾ ਵਧਾਇਆ ਥੈਂਕ ਯੂ ਸਰ ਕੈਮਰਾ ਪਰਸਨ ਸੁਮਿਤ ਧੀਂਗੜਾ ਦੇ ਨਾਲ ਸੁਸ਼ੀਲ ਧੀਂਗੜਾ ਏਕਤਾ ਲਹਿਰ ਨਿਊਜ਼